ਪੰਜਾਬ ਵਿਧਾਨ ਸਭਾ ਦੀਆਂ ਚੋਣਾਂ 30 ਜਨਵਰੀ 2012 ਨੂੰ ਹੋਣ ਜਾ ਰਹੀਆਂ ਨੇ ਜਿਸ ਵਿੱਚ 1.76 ਕਰੋੜ ਦੇ ਕਰੀਬ ਵੋਟਰ ਆਪਣੇ ਵੋਟ ਹੱਕ ਦੀ ਵਰਤੋਂ ਕਰਨਗੇ ਇਹਨਾਂ ਚੋਣਾਂ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਵਿੱਚ ਜਾ ਕੇ ਪਿਛਲੇ 5 ਸਾਲਾਂ ਦੌਰਾਨ ਹੋਏ ਵਿਕਾਸ ਕਾਰਜਾਂ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਅਤੇ ਮੌਜੂਦਾ ਸਿਆਸੀ ਤਸਵੀਰ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨਾ ਨਵੀਂ ਹੱਦਬੰਦੀ ਤੋਂ ਬਾਅਦ ਜੈਤੋ ਰਾਖਵਾਂ ਹਲਕਾ ਵਜੂਦ ਵਿੱਚ ਆਇਆ ਜੈਤੋ ਮੰਡੀ ਪਹਿਲਾਂ ਕੋਟਪੂਰਾ ਵਿਧਾਨ ਸਭਾ ਹਲਕੇ ਦਾ ਇੱਕ ਹਿੱਸਾ ਹੁੰਦੀ ਸੀ ਇਸ ਦੇ ਨਾਲ ਹੀ ਫਰੀਦਕੋਟ ਜ਼ਿਲ੍ਹੇ ਵਿੱਚ ਪੈਂਦੇ 5 ਗ੍ਰਾਈਂ ਰਾਖਵੇਂ ਨੂੰ ਖਤਮ ਕਰ ਦਿੱਤਾ ਗਿਆ 5 ਗ੍ਰਾਈਂ ਅਤੇ ਕੋਟਪੂਰੇ ਹਲਕੇ ਦੇ ਵਿੱਚੋਂ ਉੱਭਰੇ ਨਕਸ਼ੇ 'ਤੇ ਇਹ ਹਲਕਾ ਵਜੂਦ ਵਿੱਚ ਆਇਆ ਇੱਥੋਂ ਹੀ ਕਾਫੀ ਸਿਆਸੀ ਸਮੀਕਰਨ ਬਦਲੇ ਨੇ ਇੱਥੇ ਕਿਸ ਤਰ੍ਹਾਂ ਦਾ ਵਿਕਾਸ ਹੋਇਆ ਇੱਥੋਂ ਦੇ ਲੋਕ ਇੱਥੋਂ ਦੇ ਨੇਤਾਵਾਂ ਬਾਰੇ ਕੀ ਰਾਏ ਰੱਖਦੇ ਨੇ ਆਓ ਜਾਣਦੇ ਹਾਂ ਹਲਕੇ ਦੇ ਹਾਲ ਵਿੱਚ ਜ਼ਿਲ੍ਹਾ ਫਰੀਦਕੋਟ ਦਾ ਕਸਬਾ ਜੈਤੋ ਸਾਹਿਤਕ ਤੇ ਇਤਿਹਾਸਕ ਸਫਾ 'ਚ ਅਹਿਮ ਥਾਂ ਰੱਖਦਾ ਹੈ ਜੈਤੋ ਨੂੰ ਪਹਿਲਾਂ ਸ੍ਰੀ ਗੰਗਸਰ ਵਜੋਂ ਜਾਣਿਆ ਜਾਂਦਾ ਸੀ ਜੈਤੋ ਦਾ ਮੋਰਚਾ ਪੰਜਾਬ ਦੇ ਇਤਿਹਾਸ ਦਾ ਅਹਿਮ ਅੰਗ ਹੈ ਆਜ਼ਾਦੀ ਦੀ ਲਹਿਰ ਨਾਲ ਜੁੜਿਆ ਜੈਤੋ ਉਹੀ ਥਾਂ ਹੈ ਜਿੱਥੇ ਜਵਾਹਰ ਲਾਲ ਨਹਿਰੂ ਨੇ ਕੁਝ ਸਮਾਂ ਕੈਦ ਕੱਟੀ ਸੀ ਜੈਤੋ ਮੰਡੀ ਵਜੋਂ ਮਸ਼ਹੂਰ ਜੈਤੋ ਗਿਆਨ ਪੀਠ ਲੇਖਕ ਗੁਰਦਿਆਲ ਸਿੰਘ ਦੀ ਕਰਮ ਭੂਮੀ ਹੈ ਵਿਧਾਨ ਸਭਾ ਹਲਕਾ ਜੈਤੋ 2008 ਦੀ ਨਵੀਂ ਹੱਦਬੰਦੀ ਨਾਲ ਹੋਣ ਚ ਆਇਆ ਇਹ ਹਲਕਾ 5 ਗ੍ਰਾਈਂ ਵਿਧਾਨ ਸਭਾ ਹਲਕੇ ਨੂੰ ਖਤਮ ਕਰਕੇ ਬਣਾਇਆ ਗਿਆ ਹੈ ਇਸ ਹਲਕੇ 'ਚ ਜ਼ਿਆਦਾਤਰ ਵਸੋਂ ਪਛੜੀਆਂ ਸ਼੍ਰੇਣੀਆਂ ਦੀ ਹੋਣ ਕਾਰਨ ਇਸ ਨੂੰ ਰਾਖਵਾਂ ਹਲਕਾ ਕਰਾਰ ਦਿੱਤਾ ਗਿਆ ਹੈ ਨਵੇਂ ਬਣੇ ਇਸ ਹਲਕੇ 'ਚ ਜ਼ਿਆਦਾਤਰ ਖੇਤਰ 5 ਗ੍ਰਾਈਂ ਹਲਕੇ ਦੇ ਸ਼ਾਮਲ ਕੀਤੇ ਗਏ ਨੇ ਕੋਟਕਪੁਰਾ ਵਿਧਾਨ ਸਭਾ ਹਲਕੇ ਦੇ ਵੀ ਕੁਝ ਇਲਾਕੇ ਇਸ ਹਲਕੇ ਨਾਲ ਜੋੜੇ ਗਏ ਨੇ ਨਵੀਂ ਹੱਦਬੰਦੀ ਨਾਲ ਹੋਣ ਚਾਹੇ ਜੈਤੋ ਵਿਧਾਨ ਸਭਾ ਹਲਕੇ 'ਚ ਜੈਤੋ ਤਹਿਸੀਲ ਅਤੇ ਫਰੀਦਕੋਟ ਤਹਿਸੀਲ ਦੇ ਕਾਨੂੰਗੋ ਸਰਕਲ 5 ਗ੍ਰਾਈਂ ਸ਼ਾਮਲ ਹੈ ਚੋਣ ਕਮਿਸ਼ਨ ਦੇ 1 ਜਨਵਰੀ 2011 ਦੇ ਅੰਕੜਿਆਂ ਮੁਤਾਬਕ ਵਿਧਾਨ ਸਭਾ ਹਲਕਾ ਜੈਤੋ 'ਚ 1,25,977 ਵੋਟਰ ਆਗਾਮੀ ਵਿਧਾਨ ਸਭਾ ਚੋਣਾਂ ਲਈ ਵੋਟ ਪਾਉਣ ਦਾ ਹੱਕ ਰੱਖਦੇ ਨੇ ਇਨ੍ਹਾਂ ਵੋਟਰਾਂ 66,779 ਮਰਦ ਅਤੇ 59,198 ਔਰਤ ਵੋਟਰ ਸ਼ਾਮਲ ਨੇ ਹਲਕੇ 'ਚ ਜ਼ਿਆਦਾਤਰ ਵੋਟਰ ਪਿੰਡਾਂ 'ਚ ਵਸਦੇ ਨੇ ਵਿਧਾਨ ਸਭਾ ਹਲਕਾ ਜੈਤੋ ਭਾਵੇਂ ਨਵਾਂ ਹਲਕਾ ਹੈ ਪਰ ਇਸ ਹਲਕੇ ਤੋਂ ਚੋਣ ਲੜ ਰਹੇ ਉਮੀਦਵਾਰ ਪੁਰਾਣੇ ਨੇ ਇਸ ਹਲਕੇ ਦੀ ਸਿਆਸੀ ਪੱਖ ਤੋਂ ਗੱਲ ਕਰਨ ਲਈ ਅਸੀਂ ਵਿਧਾਨ ਸਭਾ ਹਲਕਾ 5 ਗ੍ਰਾਈਂ ਦੇ ਚੋਣ ਨਤੀਜਿਆਂ ਉੱਤੇ ਨਜ਼ਰ ਮਾਰਾਂਗੇ 5 ਗ੍ਰਾਈਂ ਹਲਕੇ ਨੂੰ ਖਤਮ ਕਰਕੇ ਹੀ ਇਹ ਹਲਕਾ ਹੋਣ ਚ ਆਇਆ 2007 ਦੀਆਂ ਵਿਧਾਨ ਸਭਾ ਚੋਣਾਂ 'ਚ ਵਿਧਾਨ ਸਭਾ ਹਲਕਾ 5 ਗ੍ਰਾਈਂ ਤੋਂ ਕਾਂਗਰਸ ਦੇ ਜੋਗਿੰਦਰ ਸਿੰਘ ਭੱਟੀ ਨੇ ਪਹਿਲੀ ਵਾਰ ਚੋਣ ਲੜ ਕੇ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਖੇਤੀ ਮੰਤਰੀ ਗੁਰਦੇਵ ਸਿੰਘ ਬਾਦਲ ਨੂੰ ਮਾਤ ਦਿੱਤੀ ਸੀ ਭੱਟੀ ਨੂੰ 46,032 ਅਤੇ ਗੁਰਦੇਵ ਸਿੰਘ ਬਾਦਲ ਨੂੰ 42,543 ਵੋਟਾਂ ਪਈਆਂ ਸਨ 2009 ਦੀਆਂ ਲੋਕ ਸਭਾ ਚੋਣਾਂ ਦੌਰਾਨ ਵਿਧਾਨ ਸਭਾ ਹਲਕਾ ਜੈਤੋ ਹੋਣ ਚ ਆ ਗਿਆ ਸੀ ਇਹਨਾਂ ਚੋਣਾਂ 'ਚ ਲੋਕ ਸਭਾ ਹਲਕਾ ਫਰੀਦਕੋਟ ਤੋਂ ਅਕਾਲੀ ਦਲ ਦੇ ਉਮੀਦਵਾਰ ਬੀਬੀ ਪਰਮਜੀਤ ਕੌਰ ਗੁਲਸ਼ਨ ਨੂੰ ਜੈਤੋ ਹਲਕੇ ਤੋਂ 48,091 ਵੋਟਾਂ ਪਈਆਂ ਸਨ ਜਦਕਿ ਕਾਂਗਰਸ ਦੇ ਸੁਖਵਿੰਦਰ ਸਿੰਘ ਬੈਨੀ ਹਿੱਸੇ 39,276 ਵੋਟਾਂ ਆਈਆਂ ਸਨ ਹੱਦਬੰਦੀ ਤੋਂ ਬਾਅਦ ਖਤਮ ਕੀਤਾ ਗਿਆ 5 ਗ੍ਰਾਈਂ ਹਲਕਾ ਰਾਖਵਾਂ ਹਲਕਾ ਸੀ ਨਵਾਂ ਬਣਿਆ ਹਲਕਾ ਜੈਤੋ ਵੀ ਰਾਖਵਾਂ ਹਲਕਾ ਹੈ ਜਿਸ ਕਾਰਨ ਇਸ ਹਲਕੇ ਤੋਂ ਪੁਰਾਣੇ ਉਮੀਦਵਾਰ ਹੀ ਮੁੜ ਚੋਣ ਲੜ ਰਹੇ ਨੇ ਕਾਂਗਰਸ ਵੱਲੋਂ ਮੌਜੂਦਾ ਵਿਧਾਇਕ ਜੋਗਿੰਦਰ ਸਿੰਘ ਭੱਟੀ ਅਤੇ ਅਕਾਲੀ ਦਲ ਵੱਲੋਂ ਗੁਰਦੇਵ ਸਿੰਘ ਬਾਦਲ ਨੂੰ ਮੁੜ ਚੋਣ ਮੈਦਾਨ 'ਚ ਉਤਾਰਿਆ ਗਿਆ ਕਾਂਗਰਸ ਤੋਂ ਬਾਗੀ ਹੋ ਕੇ ਪੀਪਲਸ ਪਾਰਟੀ ਆਫ ਪੰਜਾਬ 'ਚ ਸ਼ਾਮਲ ਹੋਈ ਬੀਬੀ ਅਮਰਜੀਤ ਕੌਰ ਇਸ ਹਲਕੇ ਤੋਂ ਅਕਾਲੀ ਅਤੇ ਕਾਂਗਰਸ ਦੇ ਉਮੀਦਵਾਰਾਂ ਨੂੰ ਟੱਕਰ ਦੇ ਰਹੇ ਨੇ ਜੈਤੋ ਨੂੰ ਭਾਵੇਂ ਵਿਧਾਨ ਸਭਾ ਹਲਕੇ ਦਾ ਦਰਜਾ ਦਿੱਤਾ ਗਿਆ ਪਰ ਇਸ ਹਲਕੇ ਦੀ ਹਾਲਤ 'ਚ ਕੋਈ ਸੁਧਾਰ ਨਹੀਂ ਹੋਇਆ ਹਲਕੇ ਦੇ ਲੋਕ ਅਜੇ ਵੀ ਮੁੱਢਲੀਆਂ ਸਹੂਲਤਾਂ ਨੂੰ ਤਰਸ ਰਹੇ ਨੇ ਮੌਜੂਦਾ ਅਕਾਲੀ ਭਾਜਪਾ ਸਰਕਾਰ ਭਾਵੇਂ ਕਈ ਵਿਕਾਸ ਕਾਰਜ ਕਰਵਾਉਣ ਦੀ ਗੱਲ ਕਹਿੰਦੀ ਹੈ ਪਰ ਇਹਨਾਂ ਵਿਕਾਸ ਕਾਰਜਾਂ ਦੀ ਸਥਾਈ ਤੋਂ ਹਲਕੇ ਦੇ ਲੋਕ ਪਰਦਾ ਚੁੱਕਦੇ ਨੇ ਤਕਲੀਫਾਂ ਪਹਿਲੀ ਗੱਲ ਤਾਂ ਇਹ ਹੈ ਜੀ ਉਹ ਪੈਨਸ਼ਨ ਵਾਲਾ ਜਿਹੜਾ ਹੈਗਾ ਨਾ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ 500 ਰੁਪਈਆ ਅਸੀਂ ਦੇਵਾਂਗੇ ਬਜ਼ੁਰਗ ਉਸ ਨੂੰ ਬਹੁਤ ਜ਼ਿਆਦਾ ਫੀਲ ਕਰਦੇ ਆ ਕਿਉਂ 250 ਰੁਪਈਏ ਨਾਲ ਹੁੰਦਾ ਕੁਛ ਨਹੀਂ ਜਿਹੜੇ ਕਿ ਜ਼ਿਆਦਾ ਆਰਥਿਕ ਤੌਰ 'ਤੇ ਪਛੜੇ ਹੋਏ ਆ ਉਹ ਬੰਦੇ ਇਹਦੇ ਵਿੱਚ 500 ਰੁਪਈਆ ਸਾਡਾ ਕਰ ਜਾਂਦੇ ਤਾਂ ਉਹਦੇ ਨਾਲ ਕੁਛ ਅਸੀਂ ਸੈਟਿਸਫਾਈਡ ਸੀ
ਵਿਕਾਸ ਤਾਂ ਸਾਡੇ ਬਹੁਤ ਹੋਏ ਜੀ ਇੱਥੇ, ਜਿਵੇਂ ਆਰ ਓ ਸਿਸਟਮ ਹੋ ਗਿਆ ਅਤੇ ਗਲੀਆਂ ਨਾਲੀਆਂ ਬਹੁਤ ਬਣੀਆਂ ਵਧੀਆ, ਅਤੇ ਬਾਕੀ ਵਾਟਰ ਪਾਰਕ ਸਾਡੇ ਲੱਗ ਗਿਆ ਜੀ। ਵੀ ਅਸੀਂ ਸਾਡਾ ਅਸੀਂ ਵਾਅਦਿਆਂ ਤੋਂ ਤਾਂ ਕੀ ਲੈਣੇ ਵੀ ਕੀ ਵਾਅਦੇ ਕਰਨੇ, ਸਾਨੂੰ ਤਾਂ ਸਿਰਫ ਮੁਹੱਲੇ ਦੀ ਸਫਾਈ ਅਤੇ ਨਾਲੀਆਂ ਦਾ ਇਹੀ ਚਾਹੀਦਾ ਮੇਨ ਤਾਂ ਜੀ। ਸਾਥੋਂ ਟੈਕਸ ਵੀ ਲੈਂਦੇ ਆ, ਹਾਊਸ ਟੈਕਸ ਲਈ ਜਾਂਦੇ ਆ, ਦੂਜਾ ਟੈਕਸ ਹੋਰ, ਮਤਲਬ ਜੇ ਸਫਾਈ ਵੇਲੇ ਸਾਡੇ ਕੋਈ ਐਂ ਨਹੀਂ ਜੀ, ਬਸ ਹੁਣ ਭੇਜਦੇ ਹਾਂ ਸਵੇਰੇ ਭੇਜਦੇ ਹਾਂ ਜੀ। ਜਵਾਦਾਰ ਨਹੀਂ ਆਉਂਦੇ ਕਿ ਕੋਈ ਕਹਿ ਦਿੰਦੇ ਠੇਕੇ ਦੇ ਆ ਜੀ, ਕੋਈ ਕਿਸ ਤਰ੍ਹਾਂ ਕੋਈ ਉਹਨਾਂ ਦੇ ਬੈਲ ਰੋਕ ਦਾਂਗੇ, ਕੋਈ ਬੈਲ ਨਹੀਂ ਰੋਕਦੇ, ਸਾਡਾ ਸਫਾਈ ਦਾ ਉਹੀ ਬੁਰਾ ਹਾਲ, ਉਸੇ ਤਰ੍ਹਾਂ ਹੀ ਚੱਲ। ਬਿਲਕੁਲ ਕੱਚੇ ਮਕਾਨ ਹੈ, ਮਿਹਨਤ ਦਿਹਾੜੀਆਂ ਕਰਦੇ ਆ, ਸਰਕਾਰ ਦਾ ਕੋਈ ਫਾਇਦਾ ਹੀ ਨਹੀਂ ਗਾ ਸਾਨੂੰ ਹਲੇ ਤੱਕ, ਨਾ ਗਲੀਆਂ, ਨਾ ਸੜਕਾਂ, ਨਾ ਨਾਲੀਆਂ, ਨਾ ਸੀਵਰ ਦਾ, ਕਿਸੇ ਚੀਜ਼ ਦਾ ਉਹ ਨਹੀਂ ਸਾਨੂੰ ਸਹੂਲਤਾਂ ਮਿਲੀਆਂ, ਕੋਈ ਨਹੀਂ ਪਹੁੰਚਦੀਆਂ ਜੀ, ਕੋਈ ਗਲੀਆਂ ਦਾ ਵੀ ਬੁਰਾ ਹਾਲ ਹੈ, ਪਾਣੀ ਲੰਘਣ ਨੂੰ ਪਟੜੀ ਜੀ ਬਣੀ ਵੀ ਆ, ਉਹਦੇ ਲੰਘਦੇ ਹੈ, ਆਸੇ ਪਾਸੇ ਦੋਨੇ ਪਾਸੇ ਗੰਦਾਂ ਦੇ ਢੇਰ ਪਏ ਹੈਗੇ ਆ। ਸਗਨ ਸਕੀਮ ਦੋ ਦੋ ਸਾਲ ਦੇ, ਸਾਡੇ ਦਸਵੇਂ ਸਾਲ ਦੇ ਸਗਨ ਸਕੀਮ ਕੁੜੀਆਂ ਦੇ, ਨਾ ਉਹ ਪੈਸੇ ਆਏ ਅੱਜ ਤੱਕ। ਮੁਸ਼ਕਲਾਂ ਤਾਂ ਭਰਿਆ ਹੀ ਪਿਆ ਮੁਲਕ ਜੀ, ਸਾਰਾ ਮੁਸ਼ਕਲਾਂ ਹੀ ਮੁਸ਼ਕਲਾਂ, ਕਿਹਦੇ ਕੋਲ ਖੁਸ਼ਹਾਲੀ ਹੈ, ਕਿਹਦੇ 'ਤੇ ਕਿਸੇ ਨੂੰ ਰੌਣਕ ਦੀਦੀ ਹੈ, ਕਿਸੇ 'ਤੇ ਕੋਈ ਦੀਦੀ ਨਹੀਂ। ਇਹ ਆਪਦੇ ਵਾਅਦੇ ਚੋਣਾਂ ਦੇ ਜਿੰਨੇ ਚਰਾਉਂਦੇ ਪੂਰੇ ਕਰਦੇ ਆ, ਉਦੋਂ ਬਾਅਦ ਆਪਦਾ ਮਤਲਬ ਹੱਲ ਕਰਕੇ ਇਸੇ ਕਾਰ ਦੇ ਨੇੜੇ ਨਹੀਂ ਹੋਣ ਦੇਣਾ ਕਿਸੇ ਨੂੰ ਮੁੜ ਕੇ, ਭਾਵੇਂ ਸਾਰੇ ਤੁਰੇ ਫਿਰਦੇ ਆ, ਕੁਛ ਭਾਵੇਂ ਮੈਂ ਵੀ ਤੁਰੇ ਫਿਰਦੇ ਵਿੱਚ ਹੀ, ਯਾਰਾ ਦੋਸਤ ਮੈਂ ਵੀ, ਐਂ ਤਾਂ ਗੱਲ ਨਹੀਂ, ਪਰ ਫਿਰ ਨਹੀਂ ਲੋਕ ਨੇੜੇ ਆਉਣ ਦਿੰਦੇ। ਸਾਡੇ ਪੈਨਸ਼ਨਾਂ ਬਾਰੇ ਤਾਂ ਜਿਹੜਾ ਚੱਲਦਾ 250 ਉਹ ਹੀ ਦੇਈ ਜਾਂਦੇ, ਆਖ ਛੱਡਦੇ ਆ ਦਿੰਦਾ ਕੋਈ ਨਹੀਂ। ਅਤੇ ਘਰ ਬਾਰੇ ਆ, ਜਿਹੜੇ ਘਰਾਂ ਦੇ ਸੀਗੇ ਆਏ ਵੀ ਪੈਸੇ, ਉਹ ਵੀ ਇਹਨਾਂ ਨੇ ਵਾਪਸ ਕਰਤੇ, ਉਹ ਵੀ ਕਿਸੇ ਨੂੰ ਨਹੀਂ ਮਿਲਿਆ ਜੀ। ਹਲਕੇ ਦੇ ਮੌਜੂਦਾ ਵਿਧਾਇਕ ਜੋਗਿੰਦਰ ਸਿੰਘ ਪੱਟੀ ਦਾ ਕਹਿਣਾ ਹੈ ਕਿ ਉਹ ਕਾਂਗਰਸ ਦੇ ਵਿਧਾਇਕ ਨੇ, ਜਦਕਿ ਸੱਤਾ 'ਚ ਅਕਾਲੀ ਭਾਜਪਾ ਸਰਕਾਰ ਹੈ, ਜਿਸ ਕਾਰਨ ਹਲਕੇ ਦਾ ਵਿਕਾਸ ਨਹੀਂ ਹੋ ਸਕਿਆ। ਉਹ ਦਾਅਵਾ ਕਰਦੇ ਨੇ ਕਿ ਜੇਕਰ ਕਾਂਗਰਸ ਦੀ ਸਰਕਾਰ ਬਣਦੀ ਹੈ ਤਾਂ ਹਲਕੇ 'ਚ ਵੱਡੇ ਪੱਧਰ ਤੇ ਵਿਕਾਸ ਕਾਰਜ ਕਰਵਾਏ ਜਾਣਗੇ। ਸਭ ਤੋਂ ਸਮਝਦਾ ਪਹਿਲਾਂ ਹੈ ਕਿ ਅੱਜ ਸਾਨੂੰ ਦੇਖਣ ਨੂੰ ਮਿਲਿਆ ਕਿ ਕੈਂਸਰ ਵਰਗੀਆਂ ਬਿਮਾਰੀਆਂ, ਉਹ ਬਹੁਤ ਸਾਰੀਆਂ ਇੱਥੇ, ਜਿਹੜੀ ਪਾਣੀ ਜੋ ਥੱਲੇ ਵਾਲਾ ਪ੍ਰਦੂਸ਼ਣ ਹੋਇਆ ਪਿਆ, ਨਹਿਰਾਂ ਦਾ ਪਾਣੀ ਖਰਾਬ ਆ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਸਮਝਦਾ ਕਿ ਲੋਕਾਂ ਦੀ ਸਿਹਤ ਬਾਰੇ ਅਸੀਂ ਉਚੇਚੇ ਤੌਰ 'ਤੇ ਧਿਆਨ ਦੇਵਾਂਗੇ, ਕਿਹੜਾ ਸਾਫ਼ ਸੁਥਰਾ ਲੋਕਾਂ ਨੂੰ ਪਾਣੀ ਉਹ ਦਿੱਤਾ ਜਾਵੇ, ਲੋਕਾਂ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ। ਦੂਜੇ ਨੰਬਰ 'ਤੇ ਜੋ ਮੈਂ ਸਮਝਦਾ ਵੀ ਖਾਸ ਕਰਕੇ ਸਿੱਖਿਆ ਦਾ ਪ੍ਰਬੰਧ, ਉਹ ਸਾਡੇ ਗਰੀਬ ਲੋਕਾਂ ਵਾਸਤੇ ਔਰ ਮੀਡੀਅਮ, ਚਾਹੇ ਕਿਸਾਨ ਨਾ, ਚਾਹੇ ਕਿਸੇ ਲਾਈਨ ਦੇ ਸਾਰੇ ਲੋਕ, ਉਹਨਾਂ ਵਾਸਤੇ ਅੱਛਾ ਪੜ੍ਹਾਈ ਦਾ ਪ੍ਰਬੰਧ ਆ, ਇਹਦੇ ਵਾਸਤੇ ਵਿਸ਼ੇਸ਼ ਤੌਰ 'ਤੇ ਅਸੀਂ ਧਿਆਨ ਦੇਵਾਂਗੇ ਆਪਣੀ ਸਰਕਾਰ ਦੇ ਵਿੱਚ। ਬਾਕੀ ਜੋ ਸਾਡੀ ਸਰਕਾਰ ਨੇ ਹਮੇਸ਼ਾ, ਜਦੋਂ ਵੀ ਕਾਂਗਰਸ ਪਾਰਟੀ ਦੀ ਸਰਕਾਰ ਆਈ, ਪਿਛਲੇ ਸਮੇਂ ਵੀ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸਮੇਂ, ਜੋ ਅਸੀਂ ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ ਸੱਥਾਂ ਦੇ ਵਿੱਚ ਆ ਕੇ, ਉਹ ਇੱਕ ਇੱਕ ਪੂਰੀ ਕੀਤੀ ਹੈ, ਜੋ ਚਾਹੇ ਲੋਕਾਂ ਦੇ ਫਸਲਾਂ ਚੱਕਣ ਦਾ ਪ੍ਰਬੰਧ ਹੋਵੇ, ਚਾਹੇ ਬਿਜਲੀ ਦਾ, ਪਾਣੀ ਦਾ, ਮੁਲਾਜ਼ਮ ਲੋਕਾਂ ਵਾਸਤੇ, ਗਰੀਬ ਲੋਕਾਂ ਵਾਸਤੇ, ਅਸੀਂ ਜਿਵੇਂ ਪਹਿਲਾਂ ਤਗੜੇ ਹੋ ਕੇ ਕੰਮ ਕੀਤਾ ਪੰਜਾਬ ਦੀ ਭਲਾਈ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਉਹ ਕੰਮ ਕਰਾਂਗੇ। ਅਸੀਂ ਇਹ ਨਹੀਂ ਹੈਗਾ ਕਿ ਆਉਂਦਿਆਂ ਪਹਿਲਾਂ ਜੋ ਇਹਨਾਂ ਨੇ ਹਾਲਾਤ ਇੱਥੇ ਕੋਸ਼ਿਸ਼ ਕੀਤੀ, ਸ਼੍ਰੋਮਣੀ ਅਕਾਲੀ ਦਲ ਅਤੇ ਉਹਦੇ ਭਾਈਵਾਲ ਪਾਰਟੀ ਨੇ ਲੋਕਾਂ ਨੂੰ ਵਿਆਹ ਵਰਗੀ ਸਥਿਤੀ ਬਣਾ ਕੇ ਦੇਣ ਵਾਸਤੇ, ਇਹਨਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ, ਲੇਕਿਨ ਅਸੀਂ ਵਿਕਾਸ ਵੱਲ ਨੂੰ ਪਹਿਲ 'ਤੇ ਧਿਆਨ ਦੇਵਾਂਗੇ, ਅਸੀਂ ਇਹਨਾਂ ਤਰ੍ਹਾਂ ਆਉਂਦਿਆਂ ਬਦਲੇ ਦੀ ਭਾਵਨਾ ਵਿੱਚ ਨਹੀਂ ਪਾਵਾਂਗੇ। ਦੂਜੇ ਪਾਸੇ ਅਕਾਲੀ ਦਲ ਦੀ ਟਿਕਟ ਤੋਂ ਚੋਣ ਲੜ ਰਹੇ ਗੁਰਦੇਵ ਸਿੰਘ ਬਾਦਲ ਮੌਜੂਦਾ ਸਰਕਾਰ ਵੱਲੋਂ ਵੱਡੇ ਪੱਧਰ ਤੇ ਵਿਕਾਸ ਕਾਰਜ ਕਰਵਾਉਣ ਦੀ ਗੱਲ ਕਹਿੰਦੇ ਨੇ। ਮੈਨੂੰ ਮੇਰਾ ਪਿਛਲਾ ਇਲਾਕਾ ਸੀ ਜਿਹੜਾ, ਉਹ ਸੀ ਪੰਜ ਗ੍ਰਾਈ ਹਲਕਾ, ਪੰਜ ਗ੍ਰਾਈ ਹਲਕਾ ਤੋੜ ਕੇ ਨਵਾਂ ਹਲਕਾ ਜੈਤੋ ਬਣਾ ਦਿੱਤਾ। ਜੈਤੋ ਹਲਕੇ ਵਿੱਚ ਆਏ ਨੂੰ ਮੈਨੂੰ 1.5 ਸਾਲ ਹੋ ਗਿਆ। 1.5 ਸਾਲ 'ਚ ਵੀ ਮੈਂ ਇੱਥੇ ਡਿਗਰੀ ਕਾਲਜ ਲਿਆਂਦਾ, ਜਿਹਦੇ 'ਤੇ 11 ਕਰੋੜ ਰੁਪਈਆ ਖਰਚਿਆ ਹੈ। ਇੱਥੇ ਤਹਿਸੀਲ ਨਵੀਂ ਬਣਾਈ ਹੈ, ਜਿਹਦੇ 'ਤੇ 5 ਕਰੋੜ ਰੁਪਈਆ ਖਰਚਾ ਹੈ। ਇੱਥੇ ਹਸਪਤਾਲ ਬਣਾਇਆ ਹਲਕੇ ਦੇ ਵਿੱਚ, ਜਿਹਦੇ 'ਤੇ 10 ਕਰੋੜ ਰੁਪਈਆ ਖਰਚਾ ਹੈ। ਇੱਥੇ ਅਸੀਂ ਆਦਰਸ਼ ਸਕੂਲ ਲਿਆਂਦਾ ਹੈ, ਜਿਹੜੇ ਆਦਰਸ਼ ਸਕੂਲ ਦੇ ਵਿੱਚ ਛੋਟੇ ਕਿਸਾਨਾਂ ਦੇ, ਗਰੀਬਾਂ ਦੇ ਬੱਚੇ ਪੜ੍ਹਨਗੇ, ਜਿਨ੍ਹਾਂ ਦੀਆਂ ਜੁਰਾਬਾਂ ਤੋਂ ਲੈ ਕੇ ਅਤੇ ਪਲੱਸ 2 ਤੱਕ ਸਾਰਾ ਖਰਚਾ ਜਿਹੜਾ ਉਹ ਸਰਕਾਰ ਨੇ ਦੇਣਾ ਉਸ ਸਕੂਲ ਦੇ ਬੱਚਿਆਂ ਨੂੰ। ਅਤੇ ਉੱਥੇ ਉਹਦੇ 'ਤੇ 12 ਕਰੋੜ ਰੁਪਈਆ ਖਰਚਾ ਆ ਰਿਹਾ। ਜਦੋਂ ਦਾ ਮੈਂ ਇੱਥੇ ਆਇਆ, ਜੈਤੋ ਦੇ ਵਿੱਚ 10 ਕਰੋੜ ਰੁਪਈਆ ਡਿਵੈਲਪਮੈਂਟ ਵਾਸਤੇ ਲਿਆ ਕੇ ਦਿੱਤਾ। ਕੋਈ ਗਲੀ, ਕੋਈ ਮੁਹੱਲਾ ਜਿਹਦੇ ਵਿੱਚ ਇੱਕ ਬੁੱਕ ਵੀ ਪਾਣੀ ਦਾ ਨਹੀਂ ਖੜਾ ਦਿਸੂਗਾ ਤੁਹਾਨੂੰ।
सारिया जड़िया गलिया ते नालिया है वह पक्या सीमेंट इटा नाल बन रही है ते जड़िया अधूरिया पईयां वह पूरिया सी इलेक्शन वोटा मंगण वालिया नू उन्हां सड़कां ते तोर के पक्या गलिया ते तोर के फिर वोटा मंगनिया। मैं इत्थे आके पहला कहा सी लोगों नू वी जे मैं काम किया तो वोट पा दिया जे जे काम ना किया तो ना मैनू वोट ना पाया जे। सांझे मोर्चे वालों इस हल्के तो बीबी अमरजीत कौर चोण लड़ रहे ने। पिंड पंज ग्राई दे सरपंच अमरजीत कौर कांग्रेस छड़ के सांझे मोर्चे शामिल होए हन। उन्हां मुताबक कांग्रेस अते अकाली दल ने हल्के च कोई विकास कार्ज नहीं करवाया। विधानसभा हल्का जैतों च भी वख-वख सियासी पार्टियां दे उम्मीदवारां नूं पार्टी दी अंदरूनी फुट दा सामना करना पै रहा है। कांग्रेस दे जोगिंदर सिंह पट्टी दी इत्थे उसदी पार्टी दे कई स्थानक आगू विरोधता कर रहे ने। उत्थे कांग्रेस छड़ के पीपल्स पार्टी विच गए बीबी अमरजीत कौर भी पट्टी दे वोट बैंक नूं कूड़ा ला रहे ने। गुरदेव सिंह बादल भावें अकाली दल दे पुराने आगू ने पर इस बार उन्हां विरुद्ध अंदरूनी बागी सुरां उठ रहियां ने। सियासी पार्टियां दी इह अंदरूनी फुट चोण नतीजियां ते की असर पावेगी इस बारे फिलहाल कुछ नहीं कहा जा सकता। हल्के दे लोक भी हाल दी घड़ी किसी भी पार्टी दे हक च आवाज बुलंद नहीं कर रहे। देश दी आजादी लहर दे नाल काफी ना जुड़िया होया जैतों दा इस विधानसभा हल्के दे विच विकास पक्षों होना अजे भी बहुत कुछ बाकी है। जेकर सियासी समीकरणां दी गल करिए तां इत्थे तिन्ना उम्मीदवारां वल्लों अपनी चोण मुहिम दे विच पूरी जान फूक दित्ती गई है पर जिस तरह वोटरां ने चुप्पी वट्टी हुई है वह बहुती तस्वीर स्पष्ट नहीं कर रही। ए सी जैतों विधानसभा हल्के का हाल। फिर हाजिर होवांगे एक नवे हल्के का हाल लैके। तुसी सानू अपने सुझाव भेज सकते हो editor@dnnightnews.com।